ਭੰਗੜੇ ਪਵਾ ਕੇ ਜਾਓ ਬਾਬਾ ਜੀ। ਬੱਚਾ ਭਰਾ ਭਰਾ ਹੁੰਦੇ ਨੇ, ਇੱਕੋ ਟਿੱਡੋਂ ਜਾਇਓ, ਤੁਸੀਂ ਆਪਸ ਵਿੱਚ ਪਿਆਰ ਬਣਾਓ। ਬੇਬੇ, ਮੈਂ ਜੋ ਗੱਲਾਂ ਬੋਲੀਆਂ ਨਾ, ਉਹ ਸਭ ਝੂਠ ਸੀ। ਮੈਨੂੰ ਸ਼ਰੂ ਨੇ ਕੁਝ ਵੀ ਮੰਦਾ ਨਹੀਂ ਕਿਹਾ, ਮੈਂ ਤਾਂ ਜ਼ਮੀਨ ਦੇ ਲਾਲਚ ਵਿੱਚ ਨਾ ਇਹ ਸਭ ਕੁਝ ਬੋਲਿਆ। ਬਸ ਹੁਣ ਤੁਸੀਂ ਜੋ ਵੀ ਸਜ਼ਾ ਦੇਣੀ ਚਾਹੋ ਨਾ, ਉਹ ਮੈਨੂੰ ਦੇ ਦਿਓ, ਚਾਹੇ ਮੈਨੂੰ ਮਾਫ ਕਰ ਦਿਓ। ਚੱਲ ਰੋ ਨਾ, ਹੁਣ ਮਾਫ ਕਰਤਾ ਤੈਨੂੰ, ਮੈਂ ਵਿਆਹ ਦੇ ਚੱਕਰ ਚ ਜ਼ਰੂਰੀ ਪੈਣਾ, ਅੱਗੇ ਇੰਨੀ ਮਹਿੰਗਾਈ ਆ, ਮੁੜ ਕੇ ਮੂਵੀ ਵਾਲਿਆਂ ਦੇ ਪੈਸੇ ਨਹੀਂ ਦੇ ਹੁੰਦੇ, ਆ ਰਾਸ਼ਨ ਵਾਲਿਆਂ ਦੇ ਪੈਸੇ ਨਹੀਂ ਦੇ ਹੁੰਦੇ, ਰੋਟੀ ਖਾਣੀ ਆ ਭਾਬੀ, ਤੂੰ ਬਣਾ ਦੇ ਅਸੀਂ ਖਾਈਏ ਬਸ। ਵਿਆਹ ਤਾਂ ਮੈਂ ਤੇਰਾ ਕਰੂੰਗੀ, ਚਾਹੇ ਆਪ ਕੰਗਾਲ ਹੋ ਜਾ। ਅੱਛਾ, ਕੱਲ ਨੂੰ ਮੈਂ ਆਪਣੀ ਭੈਣ ਦੇ ਵਿਆਹ ਦਾ ਚੱਕਰ ਤੇਰੇ ਨਾਲ ਚਲਾਉਣਾ, ਉਹਦੀਆਂ ਬਾਹਾਂ ਦਾ ਹਾਰ ਨਾ ਤੇਰੇ ਗਲ ਪਾਉਂਗੀ। ਬੇਬੇ, ਤੈਨੂੰ ਦਿਓਰ ਤੋਂ ਜੀਜਾ ਬਣਾਉਣਾ। ਓਏ ਹਾਏ।